मेरा ऑफर लैटर आ गया सीगा ते मेरा मेडिकल भी हो गया सीगा पर मैं कैंसल करता क्योंकि इत्थे पापा पिछे कल्ले रह गए सीगे तो मेरे सारा फ्रेंड सर्कल बाहर जा रहा सीगा ते मैनू भी क्रेज सीगा भी मैं भी बाहर जाना है जदों हुण पर मैं हुण बहुत खुशी हुंदे मैं कि जदों मैं बाहर लैंदा हाल देखदी हां कि उन्हां नूं कम नहीं मिलता हैगा कम रहण लई रूम नहीं मिलते हैगे उधर बहुत ज़्यादा औखा हैगा ਘਰਾਂ ਵਿੱਚੋਂ ਬਾਹਰ ਆਓ ਆਪਣਾ ਕੰਮ ਕਰੋ ਆਪਣੇ ਆਪਣੇ ਪਿਤਾ ਨਾਲ ਕੰਮ ਕਰਵਾਓ ਤਾਂ ਕਿ ਤਾਂ ਕਿਉਂਕਿ ਕੁੜੀਆਂ ਵੀ ਮੁੰਡਿਆਂ ਵਾਂਗੂ ਕੰਮ ਕਰ ਸਕਦੀਆਂ ਨੇਗੀਆਂ ਕਿ ਇਹ ਨਾ ਸਮਝਣ ਕਿ ਉਹ ਕੁੜੀ ਹੈਗੀ ਕਿ ਇਹਨਾਂ ਨੂੰ ਕੰਮ ਨਹੀਂ ਕਰ ਸਕਦੀ ਹਾਂ ਉਹ ਹਰ ਇੱਕ ਫੀਲਡ ਦੇ ਵਿੱਚ ਕਿਉਂਕਿ ਹੁਣ ਅੱਜ ਦੇ ਟਾਈਮ 'ਤੇ ਡਿਸਕ੍ਰਿਮੀਨੇਸ਼ਨ ਹੈ ਨਾ ਰਿਹਾ ਨਹੀਂ ਕੰਮ ਦੇ ਵਿੱਚ ਲੋਕ ਨਾਲ ਲਾਉਣ ਜੇ ਕੁੜੀਆਂ ਨੂੰ ਆਪਾਂ ਕੰਮ ਦੇ ਨਾਲ ਰੱਖਾਂਗੇ ਤਾਂ ਨਾਲ ਤਾਂ ਬਰਕਤ ਹੁੰਦੀ ਹੈ ਜੀ ਦੂਸਰੀ ਗੱਲ ਕੁੜੀਆਂ ਦਾ ਜਜ਼ਬਾ ਵਧੀਆ ਬਣ ਜਾਂਦਾ ਹੈ ਮੋਟਾ ਤਾਂ ਕਹਿੰਦੀ ਤੇ ਜੀ ਲੋਕ ਪਹਿਲਾਂ ਵੈਸੇ ਖੈਰ ਸਾਨੂੰ ਤਾਂ ਕਿਸੇ ਨੇ ਕਿਹਾ ਨਹੀਂ ਹੈਗਾ ਕਿਉਂਕਿ ਲੋਕਾਂ ਨੂੰ ਪਤਾ ਸੀਗਾ ਵੀ ਇਹਨਾਂ ਨੇ ਕੁੜੀ ਖੈਰ ਛੋਟੀ ਹੁੰਦੀ ਸਾਡੇ ਨਾਲ ਤੀ ਨਾ ਇਹ ਸਾਰੇ ਪਿੰਡ ਨੂੰ ਪਹਿਲਾਂ ਤੋਂ ਹੀ ਲੋਕ ਹੱਸੀ ਕੱਢੀ ਜਾਂਦੇ ਵੀ ਅਮਨ ਹੋ ਜਾਂਦੀ ਆ ਟਰੈਕਟਰ ਲਈ ਕਿਸੇ ਨੇ ਕਦੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰੀ ਹੈਗੀ ਪਹਿਲਾਂ ਤੋਂ ਛੋਟੀ ਹੁੰਦੀ ਸਾਡੇ ਨਾਲ ਹੁੰਦੀ ਸੀ ਨਾ ਇਹ ਅੱਜ ਤੁਹਾਨੂੰ ਅਸੀਂ ਸੰਗਰੂਰ ਦੀ ਇੱਕ ਇਹੋ ਜਿਹੀ ਧੀ ਨਾਲ ਮਿਲਾਉਣ ਜਾ ਰਹੇ ਹਾਂ ਜੋ ਖੇਤੀ ਕਰਦੀ ਹੈ ਪਿਛਲੇ 3 ਤੋਂ 4 ਸਾਲਾਂ 'ਚ ਜੋ ਆਪਣੇ ਡੈਡੀ ਨਾਲ ਖੇਤੀ ਕਰਦੀ ਆ ਰਹੀ ਹੈ ਤੁਹਾਨੂੰ ਤਸਵੀਰਾਂ ਦੇ ਵਿੱਚ ਪਿੱਛੇ ਦਿਖਾ ਦਿੰਦੇ ਹਾਂ ਅਸੀਂ ਖੜੇ ਹਾਂ ਸੰਗਰੂਰ ਦੇ कनोई पिंड ਦੇ ਵਿੱਚ ਜਿੱਥੇ ਕੁੜੀ ਦਾ ਨਾਮ ਹੈ ਅਮਨਦੀਪ ਜੋ ਪਿਛਲੇ 3 ਤੋਂ 4 ਸਾਲਾਂ ਤੋਂ ਲਗਾਤਾਰ ਖੇਤੀ ਕਰਦੀ ਆ ਰਹੀ ਆਪਣੇ ਡੈਡੀ ਦਾ ਹੱਥ ਬਟਾ ਰਹੀ ਹੈ ਖੇਤੀਬਾੜੀ ਦੇ ਧੰਦੇ ਦੇ ਵਿੱਚ ਜਿੱਥੇ ਲੋਕ ਖੇਤੀਬਾੜੀ ਨੂੰ ਛੱਡ ਕੇ ਬਾਹਰ ਵਿਦੇਸ਼ਾਂ ਨੂੰ ਭੱਜ ਰਹੇ ਨੇ ਉੱਥੇ ਇੱਕ ਮਿਸਾਲ ਹੈ ਕੁੜੀ ਅਮਨਦੀਪ ਜੋ ਲਗਾਤਾਰ 3 ਤੋਂ 4 ਸਾਲਾਂ ਦੇ ਵਿੱਚ ਖੇਤੀ ਕਰ ਰਹੀ ਆਪਣੇ ਜੋ ਡੈਡੀ ਆ ਉਹਨਾਂ ਦਾ ਹੱਥ ਬਟਾ ਰਹੀ ਹੈ ਤੁਹਾਡੇ ਨਾਲ ਅੱਜ ਗੱਲ ਕਰਦੇ ਹਾਂ ਅਮਨਦੀਪ ਨਾਲ ਗੱਲ ਕਰਦੇ ਹਾਂ ਵੀ ਜਿਹੜਾ ਇਹ ਖੇਤੀ ਦਾ ਜਜ਼ਬਾ ਉਹਦੇ ਕੁੜੀ ਦੇ ਮਨ ਦੇ ਵਿੱਚ ਕਿਵੇਂ ਆਇਆ ਅਮਨਦੀਪ 3 ਤੋਂ 4 ਸਾਲ ਹੋ ਗਏ ਖੇਤੀ ਕਰਦੇ ਨੂੰ ਕਿਵੇਂ ਦਿਮਾਗ 'ਚ ਆਇਆ ਵੀ ਆਪਣੇ ਡੈਡੀ ਦਾ ਹੱਥ ਬਟਾਉਣਾ ਖੇਤੀ ਦੇ ਵਿੱਚ ਆ ਕੇ ਮੈਨੂੰ ਛੋਟੇ ਹੁੰਦੇ ਤੋਂ ਸ਼ੌਂਕ ਰਿਹਾ ਹੈਗਾ ਖੇਤਾਂ ਵਿੱਚ ਜਾਣ ਦਾ ਕਿਉਂਕਿ ਇੱਕ ਕਿਸਾਨ ਦੇ ਜਵਾਕਾਂ ਨੂੰ ਜ਼ਿਆਦਾ ਚਾਅ ਹੁੰਦਾ ਹੈਗਾ ਖੇਤਾਂ ਵਿੱਚ ਜਾਣ ਦਾ ਅਤੇ ਛੋਟੇ ਹੁੰਦੇ ਤੋਂ ਪਾਪਾ ਮੈਨੂੰ ਨਾਲ ਲੈ ਆਉਂਦੇ ਖੇਤਾਂ ਵਿੱਚ ਅਤੇ ਮੈਂ ਉਦੋਂ ਤੋਂ ਹੀ ਨਾਲ ਕਰਵਾ ਰਹੀ ਹਾਂ 3-4 ਸਾਲ ਹੋ ਗਏ ਮੈਂ ਪੂਰਾ ਕੰਮ ਕਰਵਾ ਰਹੀ ਹਾਂ ਪਾਪਾ ਨਾਲ ਉਦੋਂ ਛੋਟੇ ਹੁੰਦੇ ਸੀਗੇ ਉਦੋਂ ਤੋਂ ਨਾਲ ਆਉਂਦੇ ਸੀ ਪਰ ਹੌਲੀ ਹੌਲੀ ਫਿਰ ਮੈਨੂੰ ਮੈਂ ਬਾਹਰ ਦਾ ਕੀਤਾ ਜਦੋਂ ਪਲਾਨ ਪਲੱਸ 2 ਤੋਂ ਬਾਅਦ ਅਤੇ ਮੇਰਾ ਆਫਰ ਲੈਟਰ ਆ ਗਿਆ ਸੀਗਾ ਅਤੇ ਮੇਰਾ ਮੈਡੀਕਲ ਵੀ ਹੋ ਗਿਆ ਸੀਗਾ ਪਰ ਮੈਂ ਕੈਂਸਲ ਕਰਤਾ ਕਿਉਂਕਿ ਇੱਥੇ ਪਾਪਾ ਪਿੱਛੇ ਇਕੱਲੇ ਰਹਿ ਗਏ ਸੀਗੇ ਅਤੇ ਉਹਨਾਂ ਕੋਲ ਕਿਉਂਕਿ ਮੇਰਾ ਬ੍ਰਦਰ ਵੀ ਚੰਡੀਗੜ੍ਹ ਸਟੱਡੀ ਕਰਦਾ ਹੈਗਾ ਉਸ ਕੋ ਉਹ ਵੀ ਮਤਲਬ ਘੱਟ ਹੀ ਕੰਮ ਕਰਵਾਉਂਦਾ ਇਸ ਕਰਕੇ ਫਿਰ ਮੈਂ ਸੋਚਿਆ ਕਿ ਪਿੱਛੇ ਪਾਪਾ ਇਕੱਲੇ ਰਹਿ ਜਾਣਗੇ ਤਾਂ ਕਿਉਂ ਨਾ ਮੈਂ ਹੀ ਅੱਗੇ ਆਵਾਂ ਅਮਨਦੀਪ ਲੋਕ ਬਾਹਰ ਜਾਣ ਨੂੰ ਤਰਸ ਰਹੇ ਨੇ ਉਹਨਾਂ ਦਾ ਲੋਕਾਂ ਦਾ ਮੰਨਣਾ ਹੈ ਕਿਵੇਂ ਨਾ ਕਿਵੇਂ ਅਸੀਂ ਬਾਹਰ ਚਲੇ ਜਾਈਏ ਉੱਥੇ ਜਾ ਕੇ ਸੈੱਟ ਹੋਈਏ ਪਰ ਤੁਹਾਨੂੰ ਆਫਰ ਲੈਟਰ ਆ ਗਿਆ ਕਿਵੇਂ ਦੇਖਦੇ ਹੋ ਵੀ ਕਿਵੇਂ ਮਨ ਬਣਾਇਆ ਵੀ ਵਿਦੇਸ਼ ਨੂੰ ਛੱਡ ਕੇ ਆਪਣੇ ਪਿੰਡ ਦੇ ਵਿੱਚ ਹੀ ਖੇਤੀ ਕਰਨੀ ਹੈ ਪਹਿਲਾਂ ਜਿੱਦਾਂ ਮੇਰੇ ਸਾਰਾ ਫਰੈਂਡ ਸਰਕਲ ਬਾਹਰ ਜਾ ਰਿਹਾ ਸੀਗਾ ਅਤੇ ਮੈਨੂੰ ਵੀ ਕਰੇਜ਼ ਸੀਗਾ ਵੀ ਮੈਂ ਵੀ ਬਾਹਰ ਜਾਣਾ ਹੈਗਾ ਜਦੋਂ ਹੁਣ ਪਰ ਮੈਂ ਹੁਣ ਬਹੁਤ ਖੁਸ਼ੀ ਹੁੰਦੇ ਮੈਂ ਕਿ ਜਦੋਂ ਮੈਂ ਬਾਹਰ ਲੈਂਦਾ ਹਾਲ ਦੇਖਦੀ ਹਾਂ ਕਿ ਉਹਨਾਂ ਨੂੰ ਕੰਮ ਨਹੀਂ ਮਿਲਦਾ ਹੈਗਾ ਕੰਮ ਰਹਿਣ ਲਈ ਰੂਮ ਨਹੀਂ ਮਿਲਦੇ ਹੈਗੇ ਉੱਧਰ ਬਹੁਤ ਜ਼ਿਆਦਾ ਔਖਾ ਹੈਗਾ ਕਿਉਂ ਮੈਂ ਉਹਨਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਜਿਹੜੇ ਹੁਣ ਜਾ ਰਹੇ ਨੇ ਬਾਹਰ ਉਹ ਇੱਥੇ ਹੀ ਰਹਿ ਕੇ ਕੁਛ ਨਾ ਕੁਛ ਕਰਨ ਕਿਉਂਕਿ ਇੱਥੇ ਸਭ ਕੁਛ ਹੈਗਾ ਅਗਰ ਆਪਾਂ ਮਿਹਨਤ ਕਰੀਏ ਮਿਹਨਤ ਬਾਹਰ ਵੀ ਮਿਹਨਤ ਹੈ ਇੱਥੇ ਵੀ ਮਿਹਨਤ ਹੈ ਮਿਹਨਤ ਨਾਲ ਹੀ ਸਭ ਕੁਛ ਹੈਗਾ ਅਮਨਦੀਪ ਜੇ ਗੱਲ ਕਰੀਏ ਪੜ੍ਹਾਈ ਦੀ ਕਿੱਥੇ ਤੱਕ ਤੁਸੀਂ ਪੜ੍ਹੇ ਹੋ ਤਾਂ ਕਿੱਥੇ ਅੱਗੇ ਕਿਹੜੀ ਪੜ੍ਹਾਈ ਤੁਸੀਂ ਕਰ ਰਹੇ ਹੋ ਮੈਂ ਬੀ ਵੋਕੇਸ਼ਨਲ ਫੂਡ ਪ੍ਰੋਸੈਸਿੰਗ ਦਾ ਕੋਰਸ ਕਰ ਰਹੀ ਹਾਂਗੀ ਹੁਣ ਫਸਟ ਈਅਰ ਹੈ ਮੇਰਾ ਅਤੇ ਪਲੱਸ 2 ਤੋਂ ਬਾਅਦ ਮੈਂ ਆਈਲੈਟਸ ਕੀਤੀ ਅਤੇ ਉਸ ਤੋਂ ਬਾਅਦ ਮੈਂ ਪਟਿਆਲੇ ਐਡਮਿਸ਼ਨ ਲੈਤੀ ਅਤੇ ਹੁਣ ਮੇਰਾ ਕੰਟੀਨਿਊ ਹੋ ਰਹੀ ਹੈ ਮੇਰੀ ਔਨਲਾਈਨ ਸਟੱਡੀ ਚੱਲ ਰਹੀ ਹੈ ਲੋਕਡਾਊਨ ਕਰਕੇ ਅਤੇ ਨਾਲ ਨਾਲ ਮੈਂ ਖੇਤਾਂ ਵਿੱਚ ਵੀ ਕੰਮ ਕਰਵਾਉਂਦੀ ਹਾਂ ਅਮਨਦੀਪ ਜੇ ਗੱਲ ਕਰੀਏ ਪਿੰਡਾਂ ਦੀ ਪਿੰਡ ਦੇ ਲੋਕਾਂ ਦੀ ਪਿੰਡ ਵਾਸੀਆਂ ਦੀ ਕਦੇ ਤੁਹਾਨੂੰ ਇਹੋ ਜਿਹਾ ਮਹਿਸੂਸ ਹੋਇਆ ਕਿਸੇ ਨੇ ਤੁਹਾਨੂੰ ਟੋਕਿਆ ਵੀ ਤੂੰ ਕਿਹੜੇ ਰਾਹ ਪੈ ਗਈ ਕੁੜੀਏ ਤੂੰ ਪੜ੍ਹ ਲਿਖ ਕੇ ਤੇਰਾ ਆਫਰ ਲੈਟਰ ਆ ਗਿਆ ਤੈਨੂੰ ਬਾਹਰ ਜਾ ਕੇ ਸੈੱਟ ਹੋਣਾ ਚਾਹੀਦਾ ਸੀ ਕਿੱਥੇ ਰਹਿ ਗਈ ਤੂੰ ਨਹੀਂ ਮੈਨੂੰ ਐਵੇਂ ਬਿਲਕੁਲ ਵੀ ਨਹੀਂ ਕਿਹਾ ਗਿਆ ਪਹਿਲਾਂ ਜਦੋਂ ਮੈਂ ਪਲਾਨ ਕੈਂਸਲ ਕੀਤਾ ਉਦੋਂ ਮੈਨੂੰ ਥੋੜ੍ਹਾ ਜਿਹਾ ਹੋਇਆ ਕਿ ਮੈਨੂੰ ਉਦੋਂ ਥੋੜ੍ਹਾ ਜਿਹਾ ਹੋਇਆ ਕਿ ਮੈਂ ਕਿਉਂ ਨਾ ਮੈਂ ਵੀ ਬਾਹਰ ਜਾਂਦੀ ਹਨਾ ਪਰ ਮੈਨੂੰ ਅੱਜ ਤੱਕ ਪਿੰਡ ਵਾਲਿਆਂ ਨੇ ਕਦੇ ਵੀ ਨਹੀਂ ਕਿਹਾ ਕਿ ਵੀ ਤੂੰ ਬਾਹਰ ਨਹੀਂ ਗਈ ਹੈਗੀ ਜਾਂ ਕੁਝ ਵੀ ਉਹਨਾਂ ਨੇ ਇਨਫੈਕਟ ਉਹ ਮੈਨੂੰ ਹੌਸਲਾ ਦਿੰਦੇ ਨੇ ਕਿ ਤੂੰ ਹਾਂ ਤੂੰ ਇੱਥੇ ਕੰਮ ਕਰਦੀ ਹੈ ਹੋਰਾਂ ਕੁੜੀਆਂ ਲਈ ਵੀ ਪ੍ਰੇਰਨਾ ਸਰੋਤ ਬਣਦੀ ਹੈਗੀ ਅਤੇ ਉਹ ਵੀ ਮੈਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਨੇ
अपने नाल दे अपने हम उम्र कुड़ियां नू की सुनेहा देना चाहोगे? मैं उन्हां नू यही सुनेहा देना चाहनी हाँ कि घरां विच बाहर आओ, अपना काम करो, अपने अपने पिता नाल काम करवाओ, क्योंकि कुड़ियां भी मुंडियां वांगू काम कर सकदियां ने गियां, कि इह ना समझण कि उह कुड़ी हैगी कि इहनां नू काम नहीं कर सकदी। हाँ, वह हर एक फील्ड दे विच, क्योंकि हुण अज दे टाइम 'च डिस्क्रिमीनेशन इहनां रिहा नहीं, तो उन्हां नू भी समझना चाहिंदा है जो करदे नेगे, उन्हां नू भी अपने बेटियां नू पुत्तरां वांगू समझना चाहिंदा। ਇਹ ਸਾਡੇ ਨਾਲ ਸੀ ਅਮਨਦੀਪ, ਜਿਨ੍ਹਾਂ ਦਾ ਕਹਿਣਾ ਸੀ ਕਿ ਮੈਂ ਆਪਣੇ ਨਾਲ ਦੀ ਆਪਣੀ ਜਿਹੜੀ ਹਮ ਉਮਰ ਹੈ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੂੰਗਾ ਕਿ ਉਹ ਘਰੋਂ ਨਿਕਲਣ ਅਤੇ ਆਪਣੇ ਮਾਂ ਬਾਪ ਨਾਲ ਖੇਤੀ ਕਰਾਉਣ, ਕਿਉਂਕਿ ਮੁੰਡੇ ਦੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਸਮਝਿਆ ਜਾਣਾ ਚਾਹੀਦਾ। ਕੁੜੀ ਦੇ ਡੈਡੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਣਾ। ਕੀ ਨਾਮ ਹੈ? ਮੇਰਾ ਨਾਮ ਹਰਮਲਾਭ ਸਿੰਘ ਹੈ ਜੀ। ਹਰਮਲਾਭ ਜੀ, ਅਮਨਦੀਪ ਖੇਤੀ ਕਰ ਰਹੀ ਹੈ, ਬਹੁਤ ਵਧੀਆ ਲੱਗ ਰਿਹਾ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਕਿ ਇੱਕ ਕੁੜੀ ਹੋ ਕੇ ਮੁੰਡਿਆਂ ਵਾਲਾ ਕੰਮ ਕਰ ਰਹੀ ਹੈ? ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ ਹੁੰਦੀ ਹੈ। ਹੁਣ ਪੰਜਾਬ ਦੀਆਂ ਕੁੜੀਆਂ ਪਹਿਲਾਂ ਵਾਲਾ ਕੰਮ ਤਾਂ ਰਿਹਾ ਨਹੀਂ ਹੈਗਾ ਜੀ, ਜਿਵੇਂ ਹੁਣ ਅੱਗੇ ਬੱਚਿਆਂ ਨੂੰ ਘੂਰ ਕੇ ਰੱਖ ਲੈਂਦੇ ਤੇ, ਹੁਣ ਹਰੇਕ ਬੱਚਾ ਪੜ੍ਹਿਆ ਲਿਖਿਆ ਆਜ਼ਾਦ ਹੈ। ਮੈਂ ਤਾਂ ਕਹਿੰਦਾ ਵੀ ਕੁੜੀਆਂ ਨੂੰ ਸਮਾਂ ਕੰਮ ਦੇ ਵਿੱਚ ਲੋਕ ਨਾਲ ਲਾਉਣ, ਜੇ ਕੁੜੀਆਂ ਨੂੰ ਆਪਾਂ ਕੰਮ ਦੇ ਨਾਲ ਰੱਖਾਂਗੇ ਤਾਂ ਨਾਲ ਤਾਂ ਬਰਕਤ ਹੁੰਦੀ ਹੈ ਜੀ, ਦੂਸਰੀ ਗੱਲ ਕੁੜੀਆਂ ਦਾ ਜਜ਼ਬਾ ਵਧੀਆ ਬਣ ਜਾਂਦਾ ਹੈ। ਠੀਕ ਹੈ ਨਾ, ਇਹ ਗੱਲ ਹੈ। ਹੋਰ ਪਿੰਡ ਵਾਸੀਆਂ ਵੱਲੋਂ ਕਦੇ ਕੋਈ ਤੁਹਾਨੂੰ ਟੋਕਿਆ ਗਿਆ ਵੀ ਤੁਸੀਂ ਆਪਣੀ ਕੁੜੀ ਨੂੰ ਕਿਹੜੇ ਕੰਮ ਲਾ ਲਿਆ, ਇਹਨੂੰ ਪੜ੍ਹਾ ਲਿਖਾ ਕੇ ਕਿੱਥੇ ਬਾਹਰ ਭੇਜੋ, ਕੋਈ ਹੋਰ ਚੱਜ ਦਾ ਕੰਮ ਕਰਾਓ? ਮਾੜਾ ਮੋਟਾ ਤਾਂ ਕਹਿੰਦੀ ਤੇ ਜੀ ਲੋਕ ਪਹਿਲਾਂ, ਵੈਸੇ ਖੈਰ ਸਾਨੂੰ ਤਾਂ ਕਿਸੇ ਨੇ ਕਿਹਾ ਨਹੀਂ ਹੈਗਾ, ਕਿਉਂਕਿ ਲੋਕਾਂ ਨੂੰ ਪਤਾ ਸੀਗਾ ਵੀ ਇਹਨਾਂ ਨੇ ਕੁੜੀ ਖੈਰ ਛੋਟੀ ਹੁੰਦੀ ਸਾਡੇ ਨਾਲ ਤੀ ਨਾ, ਇਹ ਸਾਰੇ ਪਿੰਡ ਨੂੰ ਪਹਿਲਾਂ ਤੋਂ ਹੀ ਲੋਕ ਹੱਸੀ ਖੇਡੀ ਜਾਂਦੇ ਵੀ ਅਮਨ ਹੋ ਜਾਂਦੀ ਆ ਟਰੈਕਟਰ ਲਿੰਕ, ਕਿਸੇ ਨੇ ਕਦੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰੀ ਹੈਗੀ, ਪਹਿਲਾਂ ਤੋਂ ਛੋਟੀ ਹੁੰਦੀ ਸਾਡੇ ਨਾਲ ਹੁੰਦੀ ਸੀ ਨਾ ਇਹ, ਇਸ ਕਰਕੇ ਦੀ ਹੈ ਜੀ, ਕੋਈ ਕਦੇ ਕਿਸੇ ਨੇ ਨਹੀਂ ਕੋਈ ਗੱਲ ਇਸ ਤਰ੍ਹਾਂ ਨਹੀਂ ਕਹੀ। ਜਿਹੜਾ ਅਮਨਦੀਪ ਨੇ ਟਰੈਕਟਰ ਚਲਾਉਣਾ ਸਿੱਖਿਆ, ਤੁਹਾਡੇ ਤੋਂ ਸਿੱਖਿਆ? ਹਾਂ ਜੀ, ਮੈਂ ਸਿਖਾਤਾ ਸੀਗਾ ਇਹਨੂੰ, ਛੋਟੀ ਹੁੰਦੀ ਨਾ ਪਹਿਲਾਂ ਇਹ ਸਾਡੇ ਨਾਲ ਚੜ੍ਹ ਜਾਂਦੀ ਟਰੈਕਟਰ 'ਤੇ, ਹੌਲੀ ਹੌਲੀ ਜੀ ਮੈਂ ਇਹਨੂੰ ਸਿਖਾਤਾ, ਫਿਰ ਸਿਖਾਤਾ, ਆਹ ਹੁਣ 2-3 ਸਾਲ ਦੀ ਜਿਉਂ ਜਿਉਂ ਵੱਡੀ ਹੋਈ ਜਾਂਦੀ ਆ, ਟ੍ਰੇਨਡ ਹੋਈ ਜਾਂਦੀ ਹੈ। ਪਹਿਲਾਂ 1-2 ਸਾਲ ਤਾਂ ਫਿਰ ਸਾਨੂੰ ਪ੍ਰੋਬਲਮ ਆਈ, ਗੇਰ ਗੂਰ ਜੇ ਦੱਸਣੇ ਪਏ ਇਹਨੂੰ, ਹੁਣ ਕੋਈ ਦੱਸਣਾ ਨਹੀਂ ਪੈਂਦਾ, ਐਤਕੀ ਵੀ ਲਾ ਲਓ, ਪਰ ਵੀ ਲਾ ਲਓ, ਸਾਰੀ ਖੇਤ ਦੀ ਬਿਜਾਈ ਜਦੋਂ ਮੈਨੂੰ ਕੰਮ ਹੁੰਦਾ ਮੈਂ ਛੱਡ ਕੇ ਵਗ ਜਾਂਦਾ, ਕੋਈ ਘਰ ਨੂੰ ਵਗਿਆ ਜਾਂ ਸ਼ਹਿਰ ਨੂੰ ਵਗਿਆ ਤਾਂ ਮੈਨੂੰ ਪਤਾ ਹੁੰਦਾ ਵੀ ਪਿੱਛੇ ਟਰੈਕਟਰ ਚਲਾਉਣ ਜਾਣ ਦੀ ਆ ਕਰ ਦੂਗੀ ਕੱਦੂ। ਹੁਣ ਕੱਲ੍ਹ ਦੀ ਟਰੈਕਟਰ ਇਹੀ ਚਲਾ ਰਹੀ ਹੈ, ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ 'ਚ ਡਿੱਕਾ ਜਾ ਸੀਗਾ, ਅਤੇ ਵਧੀਆ ਚਲਾ ਰਹੀ ਹੈ ਜੀ, ਸਾਰਾ ਕੱਦੂ ਕੱਦੂ ਕਰ ਰਹੀ ਹੈ ਜੀ, ਟਰੈਕਟਰ ਚਲਾ ਰਹੀ ਆ। ਇਹ ਸਾਡੇ ਨਾਲ ਸੀ ਅਮਨਦੀਪ ਦੇ ਡੈਡੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅਮਨਦੀਪ ਨੂੰ ਟਰੈਕਟਰ ਚਲਾਉਣਾ ਵੀ ਮੈਂ ਸਿਖਾਇਆ, ਅਤੇ ਜੇ ਸਾਨੂੰ ਕੋਈ ਕੰਮ ਦਾ ਡਿੱਕਾ ਹੁੰਦਾ ਤਾਂ ਅਮਨਦੀਪ, ਸਾਨੂੰ ਪਤਾ ਕਿ ਅਮਨਦੀਪ ਟਰੈਕਟਰ ਚਲਾਉਣਾ ਚਾਹੁੰਦੀ ਹੈ ਅਤੇ ਪਿੱਛੇ ਉਹ ਕੰਮ ਪੂਰਾ ਸਾਂਭ ਲਏਗੀ, ਅਤੇ ਅਸੀਂ ਹੋਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਕੁੜੀਆਂ ਨੇ ਉਹਨਾਂ ਨੂੰ ਮੁੰਡਿਆਂ ਵਾਂਗੂ ਰੱਖਣ, ਤਾਂ ਕਿ ਮੁੰਡੇ ਅਤੇ ਕੁੜੀ ਦੇ ਵਿੱਚ ਫਰਕ ਨਾ ਰੱਖਿਆ ਜਾ ਸਕੇ। ਸੰਗਰੂਰ ਤੋਂ ਤੇਜਿੰਦਰ ਕੁਮਾਰ ਸ਼ਰਮਾ, ਸਪੋਕਸਮੈਨ ਟੀਵੀ।